ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪੰਜਾਬ ਮਿਲ ਯੂਐਸਏ ਟੀਵੀ ਖਬਰਾਂ ਤੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਾਂ ਪੰਕਜ ਪੇਸ਼ ਨੇ ਚੋਣਵੀਆਂ ਖਬਰਾਂ ਸ਼ਰਨਾਰਥੀਆਂ ਨੂੰ ਸੰਭਾਲਣ 'ਚ ਮਦਦ ਕਰੇਗਾ ਅਮਰੀਕਾ ਰੂਸ ਯੂਕਰੇਨ ਜੰਗ ਦਾ ਸਾਬਕਾ ਰਾਸ਼ਟਰਪਤੀਆਂ ਜਾਰਜ ਬੁਸ਼ ਤੇ ਬਰਾਕ ਓਬਾਮਾ ਵੱਲੋਂ ਵਿਰੋਧ ਅਮਰੀਕਾ ਚੀਨ ਦੇ ਵਿਦੇਸ਼ ਮੰਤਰੀਆਂ ਨੇ ਯੂਕਰੇਨ ਮੁੱਦੇ ਤੇ ਕੀਤੀ ਗੱਲਬਾਤ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਮਿਲਿਆ ਨਵਾਂ ਸਾਥੀ ਗਲੋਬਲ ਸਿਟੀਜ਼ਨ ਨਾਲ ਮਿਲ ਕੇ ਕੀਤੀ ਮਦਦ ਦੀ ਮੰਗ ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ अमरीका के विदेश मंत्री एंटनी ब्लिंकन ने मोलडोवा की मदद करने का ऐलान किया है जो कि यूक्रेन तो आ रहे शरणार्थियों को संभाल रहा है मोलडोवा साबका सोवियत मुल्क है तो हुण इसका झुका पछम वल है रूस वालों यूक्रेन उत्ते हमले तो गुआंढ़ी मुल्क चिंतित है ब्लिंकन ने अज मोलडोवा के अधिकारियों नाल मुलाकात की जो कि 1,20,000 शरणार्थियों की मदद लई कौमांतरी पद्धर उत्ते सहायता मांग रहे हैं मोलडोवा संभावी रूसी हमले खिलाफ सुरक्षा का भरोसा भी मांग रहा है 11 दिनों की जंग दौरान 2,30,000 तो वध लोग यूक्रेन तो मोलडोवा विच दाखिल हो चुके हैं ब्लिंकन ने कहा कि मोलडोवा वालों शरणार्थियों नू संभालना पूरे संसार लई प्रेरणा बन गया है उन्होंने कहा कि देश के लोग बेबस हो गए अपने गुआंढ़ियों नू सांभ रहे हैं मोलडोवा उत्ते पए इस बोझ विच अमरीका सहायक बनेगा ते मदद करेगा मोलडोवा ने हालांकि नाटो का मैंबर बनने की कोशिश नहीं की पर इसने यूरोपीयन यूनियन में शामिल होने लई यतन विढ़े हैं अमरीका के साबका राष्ट्रपति डोनाल्ड ट्रंप ने रूस वालों यूक्रेन ते कीते गए तबाहकुन हमलों की हाले तक खुल के निंदा नहीं की ते ना ही रूसी राष्ट्रपति व्लादिमीर पुतिन की हैंकड़बाजी ते कोई टिप्पणी की है हाँ ट्रंप ने इन्ना जरूर किया है कि जो राष्ट्रपति होंगे तो यह जंग ना होंगी रूस ते ट्रंप की अंदर खाते की साझा है इस दे बारे तक कुछ नहीं किया जा सकता पर उन्हां दोषां नूं जरूर हुंगारा मिलिया है जिन्हां विच कहा जाता सी कि ट्रंप की जित च रूस दे पुतिन दा वड्डा योगदान सी एक सर्वेखण में ट्रंप पक्षी रिपब्लिकन समर्थक यह कहते हैं कि बाइडन कमजोर राष्ट्रपति है इस करके पुतिन ने यूक्रेन ते हमला किया है उधर साबका अमरीकी राष्ट्रपति जॉर्ज डब्ल्यू बुश ने कहा कि दूजे विश्व युद्ध तो बाद रूस का यूक्रेन ते हमला यूरोपी महाद्वीप का सब तो वड्डा संकट है साबका राष्ट्रपति बराक ओबामा ने भी कहा कि यह हमला तानाशाही बेशर्मी लापरवाही ते यूक्रेन की प्रभुसत्ता ते बेइंसाफी का हमला है चीन के स्टेट कौंसलर अते विदेश मंत्री वांग यी ने अमरीका के विदेश मंत्री एंटनी ब्लिंकन नाल चीन अमरीका संबंधा अते यूक्रेन के मुद्दे ते चर्चा की श्री वांग ने कहा कि मौजूदा समय में चीन अमरीका संबंधा ने अजे अगे वधना है अते दोवां देशों के मुखियों विचकार हुई गलबात विच सहमति नूं लागू करना है विदेश मंत्री वांग ने कहा कि ताइवान चीन का अनिखड़वा अंग है अते ताइवान का सवाल चीन का अंदरूनी मामला है उन्होंने अमरीकी पक्ष तो एक चीन सिद्धांत के सही अर्थां ते वापस आने की अपील की है ताइवान की आज़ादी नूं उत्साहित समर्थन देने नूं बंद करन अते चीन के अंदरूनी मामलों में दखल देना नूं बंद करने लिए कहा है इस दौरान दोवें नेतावान ने यूक्रेन ते भी गलबात की श्री ब्लिंकन ने चीनी पक्ष नूं यूक्रेन की मौजूदा स्थिति ते अमरीकी विचारां अते स्थिति बारे जाणू करवाया श्री वांग ने कहा कि यूक्रेन का मुद्दा गुंझलदार है जो ना सिर्फ अंतरराष्ट्रीय संबंधों के बुनियादी नियमों नाल संबंधित है सगों वख वख पार्टियां दे सुरक्षा हितों नाल भी नेड़ों जुड़िया होया है उन्होंने ना सिर्फ मौजूदा संकट नूं हल करन ते ध्यान देण दी अपील की सगों खेतर दी स्थिरता नूं बनाई रखण लई भी कहा है विदेश मंत्री वांग ने कहा कि संयुक्त राष्ट्र सुरक्षा परिषद के एक स्थाई मैंबर के रूप में चीन हमेशा मामले की योग्यता अनुसार अपनी स्थिति अते नीति बनाता है चीन का मानना है कि यूक्रेन संकट को संयुक्त राष्ट्र चार्टर के उद्देशों अते सिद्धांतों के मुताबक हल किया जाना चाहिए है उन्होंने कहा कि सब तो पहला सारे देशों की प्रभुसत्ता अते खेतरी अखंडता का सन्मान किया जाना चाहिए है दूजा उसने गलबात राही विवादा के शांतिपूर्ण निपटारे की मांग की श्री वांग ने कहा कि चीनी पक्ष को उम्मीद है कि जंग जल्दी तो जल्दी खत्म हो जाएगी उसने कहा संयुक्त राज अमरीका उत्तरी अटलांटिक संधि संगठन नाटो और यूरोपीयन यूनियन रूस नाल समान गलबात में शामिल होने लई उत्साहित करता है युद्ध पीड़ित यूक्रेन के राष्ट्रपति व्लादिमीर ज़ेलेंस्की नूं अपने देश की रक्षा लई एक नवा साथी ग्लोबल सिटीजन मिलिया है जो गरीबी नाल लड़न वाली एक गैर मुनाफा अंतरराष्ट्रीय संस्था है ज़ेलेंस्की अते ग्लोबल सिटीजन ने एतवार नूं संगठन के लखां मैंबरां दे नाल नाल उसके सरकारी कारपोरेट अते परोपकारी भाईवालों तो कार्रवाई की मांग की एक वीडियो संदेश में ज़ेलेंस्की ने रूस खिलाफ़ यूक्रेन की जंग बारे गल की उन्हां कदमों की भी गल की जो समर्थक मदद करन लई चुक सकते हैं यूक्रेन के राष्ट्रपति के पहले संदेश में रूस दीयां अतवादी कार्रवाइयां के विरोध च उन्हां दे देश की रक्षा करन विच दुनिया की मदद की मांग की गई
ਵੀਡੀਓ ਵਿੱਚ ਜ਼ੇਲੈਂਸਕੀ ਨੇ ਯੂਕਰੇਨ ਦੇ ਸ਼ਹਿਰਾਂ ਅਤੇ ਰੂਸ ਦੀ ਬੰਬਾਰੀ ਅਤੇ ਇੱਕ ਪਰਮਾਣੂ ਪਾਵਰ ਪਲਾਂਟ ਵਿੱਚ ਅੱਗ ਲੱਗਣ ਦੀ ਘਟਨਾ ਦਾ ਹਵਾਲਾ ਦਿੱਤਾ। ਗਲੋਬਲ ਸਿਟੀਜ਼ਨ ਨੇ ਕਿਹਾ ਕਿ ਉਸ ਨੂੰ ਉਮੀਦ ਹੈ ਕਿ ਇਹ ਵਿਲੱਖਣ ਸਾਂਝੇਦਾਰੀ ਲੋਕਾਂ ਨੂੰ ਮਾਨਵਤਾਵਾਦੀ ਸੰਕਟ ਅਤੇ ਇਸ ਨਾਲ ਨਜਿੱਠਣ ਦੇ ਤਰੀਕੇ ਬਾਰੇ ਹੋਰ ਜਾਣਨ ਵਿੱਚ ਮਦਦ ਕਰੇਗੀ। ਸੰਸਥਾ ਦੇ CEO ਹਿਊਗ ਇਵਾਨਸ ਨੇ ਕਿਹਾ ਕਿ ਜ਼ੇਲੈਂਸਕੀ ਦੇ ਵੀਡੀਓ ਬਿਆਨ ਨੂੰ ਦੁਨੀਆ ਭਰ ਦੀਆਂ ਸਮਾਚਾਰ ਸੰਸਥਾਵਾਂ ਦੁਆਰਾ ਕਵਰ ਕੀਤਾ ਜਾ ਰਿਹਾ ਹੈ, ਜਿਸ ਨਾਲ ਗਲੋਬਲ ਸਿਟੀਜ਼ਨ ਨੂੰ ਹਰ ਜਗ੍ਹਾ ਆਪਣੀ ਗੱਲ ਫੈਲਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਵਾਨਸ ਨੇ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਇਹ ਮਹੱਤਵਪੂਰਨ ਹੈ ਕਿ ਲੋਕ ਉਸ ਨੇਤਾ ਨੂੰ ਸਿੱਧੇ ਸੁਣਨ ਜੋ ਸਭ ਤੋਂ ਵੱਧ ਪ੍ਰੇਰਿਤ ਕਰਦਾ ਹੈ। ਯੂਕਰੇਨ ਅਤੇ ਰੂਸ ਵਿਚਾਲੇ ਅੱਜ 12ਵਾਂ ਦਿਨ ਹੈ। ਰੂਸੀ ਫੌਜ ਵੱਲੋਂ ਯੂਕਰੇਨ 'ਤੇ ਹਮਲਾ ਹੋਰ ਵੀ ਤੇਜ਼ ਕਰ ਦਿੱਤਾ ਗਿਆ ਹੈ, ਜਿਸ ਕਾਰਨ ਹਰ ਪਾਸੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਪਰ ਯੂਕਰੇਨ ਦੀ ਫੌਜ ਵੱਲੋਂ ਰੂਸ ਦਾ ਡਟ ਕੇ ਮੁਕਾਬਲਾ ਕੀਤਾ ਜਾ ਰਿਹਾ ਹੈ। ਯੂਕਰੇਨ ਨੂੰ ਅਮਰੀਕਾ, ਬ੍ਰਿਟੇਨ ਅਤੇ ਹੋਰ ਦੇਸ਼ਾਂ ਤੋਂ ਹਥਿਆਰਾਂ ਦੀ ਸਪਲਾਈ ਹੋ ਰਹੀ ਹੈ। ਇਸ ਵਿਚਾਲੇ ਖਬਰ ਸਾਹਮਣੇ ਆ ਰਹੀ ਹੈ ਕਿ ਪੋਲੈਂਡ ਨੇ ਆਪਣੇ ਜਹਾਜ਼ ਚਾਲਕਾਂ ਨੂੰ ਯੂਕਰੇਨ ਭੇਜਣ 'ਤੇ ਆਪਣਾ ਹਵਾਈ ਖੇਤਰ ਦੀ ਵਰਤੋਂ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਰੂਸ ਨੇ ਬੀਤੇ ਦਿਨ ਧਮਕੀ ਦਿੰਦਿਆਂ ਕਿਹਾ ਸੀ ਕਿ ਜੇਕਰ ਨਾਟੋ ਨਾਲ ਜੁੜੇ ਦੇਸ਼ਾਂ ਵੱਲੋਂ ਯੂਕਰੇਨ ਨੂੰ ਫੌਜੀ ਮਦਦ ਦਿੱਤੀ ਗਈ ਤਾਂ ਉਹ ਜਵਾਬੀ ਕਾਰਵਾਈ ਕਰੇਗਾ। ਇਸ ਤੋਂ ਪਹਿਲਾਂ ਰਿਪੋਰਟ ਆਈ ਸੀ ਕਿ ਪੋਲੈਂਡ ਅਤੇ ਅਮਰੀਕਾ ਵਿਚਾਲੇ ਯੂਕਰੇਨ ਨੂੰ ਮਦਦ ਪਹੁੰਚਾਉਣ ਲਈ ਇੱਕ ਡੀਲ ਹੋ ਸਕਦੀ ਹੈ। ਇਸ ਸੰਬੰਧੀ ਅਮਰੀਕੀ ਵਿਦੇਸ਼ ਮੰਤਰੀ ਨੇ ਕਿਹਾ ਸੀ ਕਿ ਨਾਟੋ ਦੇ ਮੈਂਬਰ ਦੇਸ਼ ਯੂਕਰੇਨ ਨੂੰ ਲੜਾਕੂ ਜਹਾਜ਼ ਭੇਜ ਸਕਦੇ ਹਨ, ਜਿਸ ਦੇ ਤਹਿਤ ਪੋਲੈਂਡ ਆਪਣੇ ਪੁਰਾਣੇ MiG-29 ਫਾਈਟਰ ਜੈੱਟ ਅਤੇ Sukhoi-25 ਅਟੈਕ ਏਅਰਕ੍ਰਾਫਟ ਦੇ ਸਕਦਾ ਹੈ। ਜ਼ਿਕਰਯੋਗ ਹੈ ਕਿ ਦੱਖਣੀ ਯੂਕਰੇਨ ਦੇ ਮਾਰੀਓਪੋਲ ਤੋਂ ਨਾਗਰਿਕਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਅਸਫਲ ਹੋ ਗਈਆਂ ਹਨ, ਕਿਉਂਕਿ ਮਾਸਕੋ ਅਤੇ ਕੀਵ ਨੇ ਇੱਕ ਦੂਜੇ 'ਤੇ ਜੰਗਬੰਦੀ ਦੀ ਉਲੰਘਣਾ ਕਰਨ ਦਾ ਦੋਸ਼ ਲਗਾਇਆ ਹੈ। ਜੰਗ ਹੁਣ 12ਵੇਂ ਦਿਨ 'ਤੇ ਪਹੁੰਚ ਗਈ ਹੈ। ਹੁਣ ਤੱਕ ਕਰੀਬ 15 ਲੱਖ ਲੋਕ ਯੂਕਰੇਨ ਛੱਡਣ ਲਈ ਮਜਬੂਰ ਹੋ ਚੁੱਕੇ ਹਨ। ਇਸ ਦੌਰਾਨ ਰੂਸੀ ਫੌਜ ਨੇ ਯੂਕਰੇਨ ਦੇ ਗੁਆਂਢੀ ਦੇਸ਼ਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਯੂਕਰੇਨ ਨੂੰ ਨੋ ਫਲਾਈ ਜ਼ੋਨ ਐਲਾਨਣ ਵਾਲੇ ਦੇਸ਼ ਨੂੰ ਜੰਗ ਵਿੱਚ ਸ਼ਾਮਿਲ ਮੰਨਿਆ ਜਾਏਗਾ। ਰੂਸ ਅਤੇ ਯੂਕਰੇਨ ਵਿਚਾਲੇ ਜਾਰੀ ਜੰਗ ਦਾ ਅੱਜ 12ਵਾਂ ਦਿਨ ਹੈ। ਦੋਵੇਂ ਦੇਸ਼ਾਂ ਨੂੰ ਜਾਨ ਮਾਲ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਹਮਲਾਵਰ ਰੂਸ ਨੇ ਲਗਾਤਾਰ ਮਿਜ਼ਾਈਲਾਂ ਦਾਗ ਕੇ ਯੂਕਰੇਨ ਦੇ ਕਈ ਸ਼ਹਿਰਾਂ ਨੂੰ ਖੰਡਰ ਵਿੱਚ ਬਦਲ ਦਿੱਤਾ ਹੈ। ਉੱਥੇ ਯੂਕਰੇਨ ਵੱਲੋਂ ਰੂਸ ਦੇ ਹਜ਼ਾਰਾਂ ਸੈਨਿਕਾਂ ਨੂੰ ਮਾਰਨ ਦਾ ਦਾਅਵਾ ਕੀਤਾ ਗਿਆ ਹੈ। ਫਿਲਹਾਲ ਲੜਾਈ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਇਸ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੇ ਆਪਣੇ ਹਰ ਦੁਸ਼ਮਣ ਤੋਂ ਬਦਲਾ ਲੈਣ ਦਾ ਐਲਾਨ ਕੀਤਾ ਹੈ। ਜ਼ੇਲੈਂਸਕੀ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਅੱਜ ਇੱਕ ਪਰਿਵਾਰ ਦੇ 4 ਲੋਕ, ਮਾਤਾ ਪਿਤਾ ਅਤੇ 2 ਬੱਚਿਆਂ ਦੀ ਇਰਪਿਨ ਵਿੱਚ ਉਸ ਸਮੇਂ ਮੌਤ ਹੋ ਗਈ ਜਦੋਂ ਉਹ ਸ਼ਹਿਰ ਛੱਡਣ ਦੀ ਕੋਸ਼ਿਸ਼ ਕਰ ਰਹੇ ਸਨ। ਰੂਸੀ ਹਮਲਿਆਂ 'ਤੇ ਰਾਸ਼ਟਰਪਤੀ ਜ਼ੇਲੈਂਸਕੀ ਨੇ ਭੜਕਦੇ ਹੋਏ ਕਿਹਾ ਕਿ ਅਸੀਂ ਮੁਆਫ਼ ਨਹੀਂ ਕਰਾਂਗੇ, ਅਸੀਂ ਭੁੱਲਾਂਗੇ ਨਹੀਂ। ਉਹਨਾਂ ਅੱਗੇ ਕਿਹਾ ਕਿ ਅਸੀਂ ਇਸ ਯੁੱਧ ਵਿੱਚ ਜ਼ੁਲਮ ਕਰਨ ਵਾਲੇ ਸਾਰੇ ਲੋਕਾਂ ਨੂੰ ਸਜ਼ਾ ਦੇਵਾਂਗੇ। ਅਸੀਂ ਉਸ ਹਰ ਹਮਲਾਵਰ ਨੂੰ ਲੱਭਾਂਗੇ ਜੋ ਸਾਡੇ ਸ਼ਹਿਰਾਂ ਅਤੇ ਲੋਕਾਂ 'ਤੇ ਗੋਲਾਬਾਰੀ ਕਰ ਰਿਹਾ ਹੈ ਅਤੇ ਜੋ ਮਿਜ਼ਾਈਲਾਂ ਦਾਗਣ ਦਾ ਆਦੇਸ਼ ਦੇ ਰਿਹਾ ਹੈ। ਹੁਣ ਉਹਨਾਂ ਨੂੰ ਧਰਤੀ 'ਤੇ ਕਬਰ ਨੂੰ ਛੱਡ ਕੇ ਕੋਈ ਸ਼ਾਂਤੀਪੂਰਨ ਜਗ੍ਹਾ ਨਹੀਂ ਮਿਲੇਗੀ। ਇਸ ਤੋਂ ਅੱਗੇ ਰਾਸ਼ਟਰਪਤੀ ਜ਼ੇਲੈਂਸਕੀ ਨੇ ਕਿਹਾ ਕਿ ਰੂਸ ਨੇ ਐਲਾਨ ਕੀਤਾ ਹੈ ਕਿ ਕੱਲ੍ਹ ਉਹ ਸਾਡੇ ਰੱਖਿਆ ਉਦਯੋਗਾਂ 'ਤੇ ਬੰਬਾਰੀ ਕਰੇਗਾ। ਉਹਨਾਂ ਵਿੱਚੋਂ ਜ਼ਿਆਦਾਤਰ ਸਾਡੇ ਸ਼ਹਿਰਾਂ ਵਿੱਚ ਰਹਿਣ ਵਾਲੇ ਨਾਗਰਿਕਾਂ ਦੇ ਆਲੇ ਦੁਆਲੇ ਮੌਜੂਦ ਹਨ। ਇਹ ਇੱਕ ਕਤਲ ਹੈ। ਮੈਂ ਅੱਜ ਤੱਕ ਕਿਸੇ ਵੱਡੇ ਪੱਛਮੀ ਨੇਤਾ ਨੂੰ ਇਸ 'ਤੇ ਪ੍ਰਤੀਕਿਰਿਆ ਕਰਦੇ ਹੋਏ ਨਾ ਦੇਖਿਆ। ਦੱਸ ਦੇਈਏ ਕਿ ਰਾਸ਼ਟਰਪਤੀ ਜ਼ੇਲੈਂਸਕੀ ਨੇ ਆਪਣੇ ਖਾਰਕੀਵ, ਚਿਰਹਨੀਵ, ਮਾਰੀਓਪੋਲ, ਖੇਰਸਨ, ਹੋਸਟੋਮੇਲ ਅਤੇ ਵੋਲਨੋਵਾਖਾ ਨੂੰ ਹੀਰੋ ਸਿਟੀ ਦਾ ਖਿਤਾਬ ਦਿੱਤਾ ਹੈ। ਇਹ ਸੋਵੀਅਤ ਪਰੰਪਰਾ ਦਾ ਹਿੱਸਾ ਹੈ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਸੋਵੀਅਤ ਸੰਘ ਦੇ 12 ਸ਼ਹਿਰਾਂ ਨੂੰ ਇਹੀ ਖਿਤਾਬ ਦਿੱਤਾ ਗਿਆ ਸੀ। ਨਾਭਾ ਨੇੜਲੇ ਪਿੰਡ ਟੋਡਰਵਾਲ ਦੇ ਗੁਰਦੁਆਰਾ ਸਾਹਿਬ ਵਿਖੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦ 'ਚ NRI ਬਾਬਾ ਮੁਖਤਿਆਰ ਸਿੰਘ ਅਤੇ ਪਿੰਡ ਵਾਸੀਆਂ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ 3 ਦਿਨਾਂ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੀ ਡਿਓੜੀ ਸਾਹਿਬ ਉੱਪਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਆਦਮ ਕੱਦ ਬੁੱਤ ਸਥਾਪਿਤ ਕੀਤਾ ਗਿਆ ਅਤੇ ਲੰਗਰ ਹਾਲ ਦਾ ਨੀਂਹ ਪੱਥਰ ਵੀ ਮਹਾਂਪੁਰਖਾਂ ਵੱਲੋਂ ਰੱਖਿਆ ਗਿਆ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਆਪਣੇ ਯੋਧਿਆਂ ਅਤੇ ਸੂਰਵੀਰਾਂ ਦਾ ਇਤਿਹਾਸ ਸੰਭਾਲਣਾ ਅਤੇ ਉਹਨਾਂ ਦੇ ਨਾਮ ਪਰ ਯਾਦਗਾਰਾਂ ਬਣਾਉਣੀਆਂ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਗੁਰਮੀਤ ਰਾਮ ਰਹੀਮ ਨੂੰ ਹਰਿਆਣਾ ਸਰਕਾਰ ਵੱਲੋਂ ਫਰਲੋ ਪਰ ਭੇਜਿਆ ਗਿਆ ਹੈ। ਇਸ ਸੰਬੰਧੀ ਬੋਲਦਿਆਂ ਉਹਨਾਂ ਕਿਹਾ ਕਿ ਮੈਂ ਇਸ ਗੱਲ ਦੀ ਸਖ਼ਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਸੀ। ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਤੋਂ ਫਰਲੋ ਨਾ ਦੇਣ ਸੰਬੰਧੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਵੱਲੋਂ ਹਰਿਆਣਾ ਸਰਕਾਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ ਕਿ ਇਸ ਦੀ ਫਰਲੋ ਰੱਦ ਕੀਤੀ ਜਾਵੇ, ਕਿਉਂਕਿ ਇਹ ਕਈ ਕਤਲਾਂ ਦਾ ਦੋਸ਼ੀ ਬੰਦਾ ਹੈ ਅਤੇ ਇਸ ਦੇ ਖਿਲਾਫ਼ ਕਈ ਮੁਕੱਦਮੇ ਪੈਂਡਿੰਗ ਨੇ। ਬਰਗਾੜੀ ਬੇਅਦਬੀ ਮਾਮਲੇ ਵਿੱਚ ਵੀ ਇਹ ਨਾਮਜ਼ਦ ਹੈ। ਇਹ ਡੇਰੇ ਵਿੱਚ ਆਪਣੇ ਸੇਵਾਦਾਰਾਂ ਨੂੰ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਵੀ ਦੋਸ਼ੀ ਹੈ। ਇਸ ਨੂੰ ਫਰਲੋ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਬੰਦੀ ਸਿੰਘ ਜੋ 30 ਸਾਲ ਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਉਹਨਾਂ ਨੂੰ 3 ਦਿਨ ਦੀ ਫਰਲੋ ਵੀ ਨਹੀਂ ਦਿੱਤੀ ਗਈ, ਜਦਕਿ ਇਸ ਨੂੰ 3 ਹਫ਼ਤੇ ਦੀ ਫਰਲੋ ਦਿੱਤੀ ਗਈ ਹੈ।
ਉਹਨਾਂ ਕਿਹਾ ਕਿ ਦਿੱਲੀ ਸਰਕਾਰ ਪ੍ਰੋਫੈਸਰ ਭੁੱਲਰ ਨੂੰ ਪੇਰੋਲ ਕਿਉਂ ਨਹੀਂ ਦੇ ਰਹੀ। ਇਸ ਸੰਬੰਧੀ ਬੋਲਦਿਆਂ ਉਹਨਾਂ ਕਿਹਾ ਕਿ ਜਿਹੜੇ ਬੰਦੇ ਕਹਿੰਦੇ ਸੀ ਕਿ ਅਸੀਂ ਪੰਜਾਬ ਅਤੇ ਸਿੱਖ ਪੰਥ ਦੇ ਹਿਤੇਸ਼ੀ ਹਾਂ, ਇਸ ਗੱਲ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਪਰ ਦਿੱਲੀ ਸਰਕਾਰ ਵੱਲੋਂ ਦਸਤਖਤ ਨਹੀਂ ਕੀਤੇ ਜਾ ਰਹੇ। 5ਵੀਂ ਵਾਰ ਫਾਈਲ ਵਾਪਸ ਮੋੜ ਦਿੱਤੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਭਾਵਨਾ ਸਿੱਖ ਕੌਮ ਦੇ ਵਿਰੋਧੀ ਹੈ। ਦਮਦਮੀ ਟਕਸਾਲ ਦੇ 14ਵੇਂ ਮੁਖੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ 20ਵੀਂ ਸਦੀ ਦੇ ਮਹਾਨ ਸਿੱਖ ਦਾ ਜਿਨ੍ਹਾਂ ਨੂੰ ਖਿਤਾਬ ਦਿੱਤਾ ਗਿਆ, ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਮ ਦੇ ਉੱਪਰ ਪਿੰਡ ਟੋਡਰਵਾਲ ਨੇੜੇ ਨਾਭਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਇੱਕ ਲੰਗਰ ਹਾਲ ਦਾ ਔਰ ਇੱਕ ਡਿਉੜੀ ਦਾ ਨਿਰਮਾਣ ਕੀਤਾ ਗਿਆ, ਜਿਸ ਦਾ ਸਮੁੱਚੇ ਨਗਰ ਨਿਵਾਸੀਆਂ ਨੇ, ਬਾਬਾ ਮੁਖਤਿਆਰ ਸਿੰਘ ਮੁਖੀ ਔਰ ਨਗਰ ਦੀ ਨਗਰ ਪੰਚਾਇਤ, ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਸੇਵਾਦਾਰ ਕੈਨੇਡਾ ਤੋਂ ਅਮੈਰੀਕਾ ਤੋਂ ਸਿੰਘਾਂ ਨੇ ਜਿਨ੍ਹਾਂ ਨੇ ਸੇਵਾ ਕੀਤੀ ਹੈ। ਅਤੇ ਇਸ ਦਾ ਅੱਜ ਉਦਘਾਟਨ ਜਿਹੜਾ ਗੁਰਮਤਿ ਸਮਾਗਮ ਦੇ ਨਾਂ ਰੱਖਿਆ ਗਿਆ ਸੀਗਾ, ਸੰਤ ਜਰਨੈਲ ਸਿੰਘ ਜੀ ਦਾ ਸਟੈਚੂ ਵੀ ਤਿਆਰ ਕੀਤਾ ਗਿਆ ਡਿਉੜੀ ਦੇ ਉੱਪਰ, ਸੋ ਉਸ ਦਾ ਉਦਘਾਟਨ ਕੀਤਾ ਗਿਆ ਔਰ ਸੰਤ ਗਿਆਨੀ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਸੰਗਰਾਮਾਂ, ਬਾਬਾ ਇੰਦਰਜੀਤ ਸਿੰਘ ਜੀ, ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਅੱਜ ਇੱਥੇ ਪਹੁੰਚੇ ਹੋਏ ਆ। ਤੋ ਆਪਣੇ ਯੋਧਿਆਂ ਦਾ, ਆਪਣੇ ਸੂਰਬੀਰਾਂ ਦਾ ਇਤਿਹਾਸ ਸਾਂਭਣਾ, ਉਹਨਾਂ ਦੇ ਨਾਂ 'ਤੇ ਯਾਦਗਾਰਾਂ ਬਣਾਉਣੀਆਂ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਤੇ ਮੈਂ ਇਸ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਸ਼ਲਾਘਾ ਕਰਦਾ ਕਿ ਨਗਰ ਨਿਵਾਸੀਆਂ ਨੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ। ਅਤੇ ਸਾਨੂੰ ਆਪਣੇ ਸ਼ਹੀਦਾਂ, ਸੂਰਬੀਰਾਂ, ਸੰਤ ਮਹਾਂਪੁਰਸ਼ਾਂ ਦੇ ਪਾਏ ਪੂਰਨਿਆਂ 'ਤੇ ਚੱਲਣਾ ਚਾਹੀਦਾ। ਅੱਜ ਲੋੜ ਆ ਸਾਰੇ ਸਾਬਤ ਸੂਰਤ ਹੋਣ, ਨਸ਼ਿਆਂ ਤੋਂ ਰਹਿਤ, ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣ। ਜਿਸ ਤਰ੍ਹਾਂ ਆਪਣੇ ਹੱਕ ਸੱਚ ਦੇ ਵਾਸਤੇ, ਇਨਸਾਫ ਦੇ ਵਾਸਤੇ ਆਪਣੀ ਕੌਮ ਦੀ ਲੜਾਈ ਸੰਤ ਜਰਨੈਲ ਸਿੰਘ ਨੇ ਲੜੀ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਜ਼ਰੂਰਤ ਹੈ। ਹਰਿਆਣਾ ਸਰਕਾਰ ਨੇ ਪਰੋਲ 'ਤੇ ਭੇਜਿਆ ਸੀਗਾ, ਪਰੋਲ ਨਹੀਂ ਕਹਿ ਸਕਦੇ, ਫਰਲੋ 'ਤੇ ਭੇਜਿਆ, ਕਿੱਦਾਂ ਉਸ ਨੂੰ ਦੇ ਰਹੇ ਹੋ ਚੀਜ਼ ਨੂੰ? ਹੋਰ ਜਿਹੜੇ ਸਿੱਖ ਹੈਗੇ ਉਹਨਾਂ ਦਾ ਕਦੇ ਇੱਦਾਂ? ਬਿਲਕੁਲ, ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਸੀ ਜਿਸ ਦਿਨ ਉਹਨੂੰ ਫਰਲੋ ਦਿੱਤੀ ਗਈ ਸੀਗੀ। ਬਕਾਇਦਾ ਤੁਸੀਂ TV ਚੈਨਲਾਂ ਦੇ ਅਖਬਾਰਾਂ 'ਚ ਪੜ੍ਹਿਆ ਹੋਊ। ਅਤੇ ਮੁੱਖ ਮੰਤਰੀ ਹਰਿਆਣਾ ਨੂੰ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਸੀਗਾ ਕਿ ਬਕਾਇਦਾ ਇਹਦੀ ਫਰਲੋ ਜਿਹੜੀ ਰੱਦ ਕੀਤੀ ਜਾਵੇ। ਇੱਕ ਕਤਲਾਂ ਅਤੇ ਕੁਕਰਮਾਂ ਦਾ ਦੋਸ਼ੀ ਬੰਦਾ ਔਰ ਜਿਹਦੇ ਕੇਸ ਕਈ ਪੈਂਡਿੰਗ ਹੈ, ਬਰਗਾੜੀ ਬੇਅਦਬੀ ਕਾਂਡ 'ਚ ਨਾਮਜ਼ਦ ਹੈ, ਆਪਣੇ ਸੇਵਾਦਾਰਾਂ ਪੈਰੋਕਾਰਾਂ ਨੂੰ ਨਪੁੰਸਕ ਕਰਨ ਦਾ ਦੋਸ਼ੀ ਹੈ, ਕਤਲਾਂ ਕੁਕਰਮਾਂ ਦਾ ਦੋਸ਼ੀ ਹੈ, ਇਸ ਨੂੰ ਫਰਲੋ ਦੇਣ ਦਾ ਕੋਈ ਕਾਨੂੰਨ ਨਹੀਂ ਬਣਦਾ। ਔਰ ਜੇਕਰ ਕਾਨੂੰਨ ਹੈ ਤਾਂ ਫਿਰ ਜਿਹੜੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ, ਉਹਨਾਂ ਨੂੰ ਤਾਂ 30-30 ਸਾਲ ਦੇ ਵਿੱਚ ਵੀ ਕਦੇ 3 ਦਿਨ ਦੀ ਫਰਲੋ ਨਹੀਂ ਦਿੱਤੀ, ਤਾਂ ਇਸ ਨੂੰ 3 ਹਫ਼ਤਿਆਂ ਦੀ ਫਰਲੋ ਦੇਣੀ, ਮੈਂ ਸਮਝਦਾ ਵੀ ਇਹ ਇਨਸਾਫ਼ ਨਾਲ ਬੇਇਨਸਾਫ਼ੀ ਹੈ। BBMP ਦਾ ਪ੍ਰਬੰਧ ਪੰਜਾਬ ਤੋਂ ਖੋਣਾ ਕੇਂਦਰ ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਹੈ, ਜਿਸ ਦਾ ਪੰਜਾਬ ਵਾਸੀ ਡਟ ਕੇ ਵਿਰੋਧ ਕਰਨਗੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਾਬਕਾ ਸੰਸਦ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ। ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਪ੍ਰੋਫੈਸਰ ਚੰਦੂਮਾਜਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰੂਸ ਅਤੇ ਯੂਕਰੇਨ ਵਿਚਕਾਰ ਚੱਲ ਰਹੀ ਜੰਗ ਦੇ ਮਾਮਲੇ 'ਤੇ ਡਿਪਲੋਮੈਟਿਕ ਤੌਰ 'ਤੇ ਜੋ ਸਟੈਂਡ ਭਾਰਤ ਸਰਕਾਰ ਨੇ ਲਿਆ ਹੈ, ਜਿੱਥੇ ਅਸੀਂ ਉਸ ਦੀ ਪ੍ਰੋੜਤਾ ਕਰਦੇ ਹਾਂ, ਉੱਥੇ ਹੀ ਭਾਰਤੀ ਵਿਦਿਆਰਥੀਆਂ ਨੂੰ ਯੂਕਰੇਨ ਤੋਂ ਵਾਪਸ ਲਿਆਉਣ ਲਈ ਕੇਂਦਰ ਸਰਕਾਰ ਵੱਲੋਂ ਜੋ ਲੇਟ ਕਦਮ ਚੁੱਕਿਆ ਗਿਆ ਹੈ, ਉਸ ਦੀ ਅਸੀਂ ਭਰਪੂਰ ਨਿੰਦਾ ਕਰਦੇ ਹਾਂ। ਪ੍ਰੋਫੈਸਰ ਚੰਦੂਮਾਜਰਾ ਨੇ ਅੱਗੇ ਕਿਹਾ ਕਿ ਇਸ ਜੰਗ ਕਾਰਨ ਜਿਹੜੇ ਭਾਰਤੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਇਆ, ਉਸ ਦੀ ਪੂਰਤੀ ਭਾਰਤ ਸਰਕਾਰ ਨੂੰ ਆਪਣੇ ਭੱਲਿਓਂ ਕਰਨੀ ਚਾਹੀਦੀ ਹੈ, ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਪੰਜਾਬ ਦੀ ਨੁਮਾਇੰਦਗੀ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਇਸ ਦੇ ਮੱਦੇਨਜ਼ਰ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਵੱਲੋਂ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਡਾਕਟਰ ਵੇਰਕਾ ਨੇ ਇਲਜ਼ਾਮ ਲਗਾਇਆ ਕਿ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਦੇ ਪ੍ਰੋਜੈਕਟ ਵੇਚਣ ਦੀ ਕੋਸ਼ਿਸ਼ ਕਰ ਰਹੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਇਹਨਾਂ 'ਚੋਂ ਇੱਕ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਆਏ, ਕਿਉਂਕਿ ਕਾਂਗਰਸ ਕੇਂਦਰ ਸਰਕਾਰ ਦੀ ਪੰਜਾਬ ਪ੍ਰਤੀ ਗਲਤ ਇੱਛਾ ਨੂੰ ਪੂਰਾ ਨਹੀਂ ਹੋਣ ਦੇਵੇਗੀ ਅਤੇ ਕਾਂਗਰਸ ਪਾਰਟੀ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਦੀ ਆਈ ਹੈ ਅਤੇ ਕਰਦੀ ਰਹੇਗੀ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਨੇ ਕੇਂਦਰ ਸਰਕਾਰ ਤੋਂ BBMP ਮਾਮਲੇ ਨੂੰ ਲੈ ਕੇ ਸਮਾਂ ਮੰਗਿਆ ਹੈ, ਪਰ ਅਜੇ ਤੱਕ ਸਮਾਂ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ BBMP ਦੇ ਨਿਯਮਾਂ 'ਚ ਬਦਲਾਵ ਕਰਕੇ ਅਜਿਹੇ ਨਿਯਮ ਲਿਆਉਂਦੇ ਜਾ ਰਹੇ ਹਨ ਤਾਂ ਕਿ ਇਸ 'ਚ ਪੰਜਾਬ ਦਾ ਕੋਈ ਵੀ ਨੁਮਾਇੰਦਾ ਫਿੱਟ ਨਾ ਬੈਠੇ। ਇਸ ਤੋਂ ਸਾਫ਼ ਹੁੰਦਾ ਹੈ ਕਿ ਕੇਂਦਰ ਸਰਕਾਰ ਪੰਜਾਬ ਵਿਰੋਧੀ ਨੀਤੀਆਂ ਦੇ ਤਹਿਤ ਕੰਮ ਕਰ ਰਹੀ ਹੈ ਅਤੇ ਆਪਣੀ ਦੁਸ਼ਮਣੀ ਅਤੇ ਨਫ਼ਰਤ ਘੜ ਰਹੀ ਹੈ।
ਉਹਨਾਂ ਕਿਹਾ ਕਿ ਕਈ ਸਿਆਸੀ ਪਾਰਟੀਆਂ ਪੰਜਾਬ ਦੇ ਅਸਲੀ ਮੁੱਦਿਆਂ ਤੋਂ ਧਿਆਨ ਭਟਕਾ ਕੇ ਕੇਂਦਰ ਸਰਕਾਰ ਦੀ ਵਕਾਲਤ ਕਰਨ 'ਚ ਲੱਗੀਆਂ ਹੋਈਆਂ ਨੇ। ਡਾਕਟਰ ਵੇਰਕਾ ਨੇ ਇਲਜ਼ਾਮ ਲਗਾਇਆ ਕਿ ਸੁਖਬੀਰ ਬਾਦਲ ਕੇਂਦਰ ਸਰਕਾਰ ਦੇ ਨਾਲ ਗੱਠਜੋੜ ਕਰਨ ਲਈ ਚਾਪਲੂਸੀ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਨੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਹਮੇਸ਼ਾ ਅਤੇ ਵਾਰ ਵਾਰ ਕਈ ਮੁੱਦੇ ਚੁੱਕੇ ਹਨ, ਜਿਨ੍ਹਾਂ 'ਚ ਹਾਲ ਹੀ 'ਚ ਸਿਡਕੋ, BBMB ਅਤੇ ਯੂਕਰੇਨ 'ਚ ਫਸੇ ਪੰਜਾਬੀ ਵਿਦਿਆਰਥੀਆਂ ਦੇ ਮਾਮਲੇ ਮੁੱਖ ਨੇ। ਬਈ, ਕਈ ਦਿਨਾਂ ਤੋਂ ਕੋਈ ਸਿਆਸੀ ਪਾਰਟੀਆਂ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੀਆਂ ਔਰ ਪੰਜਾਬ ਦੇ ਭੱਖਦੇ ਮਸਲਿਆਂ ਨੂੰ ਲੈ ਕੇ ਉਹ ਪੰਜਾਬ ਸਰਕਾਰ ਦੇ ਉੱਪਰ ਠੀਕਰਾ ਫੋੜਨ ਦੀ ਕੋਸ਼ਿਸ਼ ਕਰ ਰਹੀਆਂ ਔਰ ਸਾਨੂੰ ਇੱਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਆਪਣਾ ਦਿੱਲੀ ਦੇ BJP ਆਗੂਆਂ ਨੂੰ ਖੁਸ਼ ਕਰਨ ਵਾਸਤੇ ਔਰ ਉਹਨਾਂ ਨਾਲ ਨਵਾਂ ਨਵਾਂ ਗੱਠਬੰਧਨ ਜਿਹੜਾ ਟੁੱਟਿਆ ਹੈ ਉਹਨੂੰ ਦੁਬਾਰਾ ਜੋੜਨ ਵਾਸਤੇ ਉਹਨਾਂ ਦੀ ਜਿਹੜੀਆਂ ਕੋਸ਼ਿਸ਼ਾਂ ਹੈਗੀਆਂ ਉਹ ਦੁਬਾਰਾ ਤੋਂ ਇਹ ਹੋ ਰਹੀਆਂ ਕਿ ਪੰਜਾਬ ਦੇ ਅਸਲੀ ਮੁੱਦਿਆਂ ਤੋਂ ਪਰੇ ਹਟ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ, ਪੰਜਾਬ ਦੀ ਪੈਰਵਾਈ ਕਰਨ ਦੀ ਬਜਾਏ ਉਹ ਕੇਂਦਰ ਸਰਕਾਰ ਦੀ ਦਲਾਲੀ ਅਤੇ ਕੇਂਦਰ ਸਰਕਾਰ ਨੂੰ ਬਚਾਉਣ ਵਾਸਤੇ, ਚਾਹੇ ਸੁਖਬੀਰ ਬਾਦਲ ਹੈ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਹੈ, ਔਰ ਉਹਨਾਂ ਦੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜੀਆਂ ਨਲੈਕੀਆਂ ਔਰ ਬੇਨੀਮੀਆਂ ਔਰ ਕੇਂਦਰ ਸਰਕਾਰ ਪੰਜਾਬ ਦੇ ਪ੍ਰਤੀ ਕਰ ਰਿਹਾ ਹੈ ਔਰ ਉਹਨਾਂ ਨੂੰ ਢੱਕਣ ਵਾਸਤੇ ਇਹ ਕਿਤੇ ਨਾ ਕਿਤੇ ਝੂਠੇ ਵਕੀਲ ਬਣ ਕੇ ਕੇਂਦਰ ਸਰਕਾਰ ਦੇ ਸੁਖਬੀਰ ਬਾਦਲ ਜੀ ਵੀ ਜਿਹੜੇ ਆ ਉਹ ਨਾਲ ਆ ਰਹੇ ਹੈ। ਮੈਂ ਇਹ ਗੱਲ ਬੜੀ ਸਪਸ਼ਟ ਤੌਰ 'ਤੇ ਕਹਿਣਾ ਚਾਹੁੰਦਾ ਬਈ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹਦੀ ਕਿ ਸਥਾਪਨਾ 1974 ਦੇ ਵਿੱਚ ਹੋਈ, ਉਸਦੇ ਤਹਿਤ ਜਿਹੜਾ ਚੇਅਰਮੈਨ ਹੈ ਉਹ ਨੈਸ਼ਨਲ ਪੱਧਰ 'ਤੇ ਕਿਤੇ ਵੀ ਲੱਗ ਸਕਦਾ ਹੈ, ਲੇਕਿਨ ਮੈਂਬਰ ਇਰੀਗੇਸ਼ਨ ਐਂਡ ਮੈਂਬਰ ਪਾਵਰ ਇਹ ਪੰਜਾਬ ਔਰ ਹਰਿਆਣਾ ਦੇ ਵਿੱਚ ਹੀ ਡਿਵੀਜ਼ਨ ਹੈ। ਹੁਣ ਕਿਉਂਕਿ ਕੇਂਦਰ ਸਰਕਾਰ ਪੂਰੇ ਦੇਸ਼ ਦੀਆਂ ਸਾਰੀਆਂ ਕੰਪਨੀਆਂ ਅਤੇ ਸਾਰੀਆਂ ਚੀਜ਼ਾਂ ਨੂੰ ਵੇਚਣ 'ਤੇ ਲੱਗੀਆਂ ਹੋਈਆਂ ਔਰ ਭਾਖੜਾ ਬਿਆਸ ਮੈਨੇਜਮੈਂਟ ਬੜਾ ਬੋਰਡ ਹੈ ਇਹਨੂੰ ਵੱਡੇ ਘਰਾਣਿਆਂ ਨੂੰ ਵੇਚਣ ਦੀ ਤਿਆਰੀ 'ਚ ਆ, ਇਸੇ ਲਈ ਉਹਨਾਂ ਨੇ ਇਹਨਾਂ ਨਿਯਮਾਂ ਦੇ ਵਿੱਚ ਬਦਲਾਵ ਕਰਕੇ ਉਹ ਨਿਯਮ ਲੈ ਕੇ ਆਏ ਕਿ ਜਿਹਦੇ ਵਿੱਚ ਪੰਜਾਬ ਦਾ ਕੋਈ ਵੀ ਨੁਮਾਇੰਦਾ ਉਹ ਐਲੀਜੀਬਲ ਨਾ ਹੋ ਸਕੇ। ਰੂਸ ਅਤੇ ਯੂਕਰੇਨ ਵਿਚਾਲੇ ਚੱਲ ਰਹੀ ਜੰਗ ਦੌਰਾਨ ਭਾਰਤ ਵਿੱਚ ਰਹਿੰਦੇ ਯੂਕਰੇਨ ਦੇ ਵਾਸੀਆਂ ਅਤੇ ਉੱਥੇ ਫਸੇ ਭਾਰਤੀਆਂ ਦੇ ਕਰੀਬੀਆਂ ਵੱਲੋਂ ਦਿੱਲੀ ਦੇ ਜੰਤਰ ਮੰਤਰ ਉੱਪਰ ਰੋਸ ਮੁਜ਼ਾਹਰਾ ਕੀਤਾ ਗਿਆ। ਇਹਨਾਂ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਕਿ ਭਾਰਤ ਯੂਕਰੇਨ ਦੇ ਨਾਲ ਖੜੇ, ਕਿ ਇਹ ਲੜਾਈ ਹਰ ਹਾਲ 'ਚ ਰੋਕੀ ਜਾਣੀ ਚਾਹੀਦੀ ਹੈ ਕਿਉਂਕਿ ਕਿਸੇ ਵੀ ਜੰਗ ਦਾ ਮਾਰੂ ਅਸਰ ਸਿਰਫ ਆਮ ਲੋਕਾਂ ਉੱਪਰ ਹੀ ਪੈਂਦਾ ਹੈ। ਪ੍ਰਦਰਸ਼ਨਕਾਰੀਆਂ ਦੇ ਹੱਥਾਂ ਵਿੱਚ ਅਤੇ ਗਲਾਂ ਵਿੱਚ ਤਖਤੀਆਂ ਸਨ ਜਿਨ੍ਹਾਂ ਉੱਪਰ ਲਿਖਿਆ ਸੀ ਕਿ ਯੂਕਰੇਨ ਵਿੱਚ ਜੰਗ ਬੰਦ ਕੀਤੀ ਜਾਵੇ। 2 ਸਾਲ ਪਹਿਲਾਂ ਯੂਕਰੇਨ ਛੱਡ ਕੇ ਦਿੱਲੀ ਆਈ ਵਿਦੇਸ਼ੀ ਔਰਤ ਨੇ ਕਿਹਾ ਕਿ ਯੂਕਰੇਨ ਉਸ ਦੇ ਕਰੀਬ ਹੈ ਅਤੇ ਜੰਗ ਹਰ ਹਾਲ ਵਿੱਚ ਬੰਦ ਹੋਵੇ। ਉਸ ਨਾਲ ਬੱਚਾ ਵੀ ਇਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਇਆ। ਉਹ ਯੂਕਰੇਨ ਨਾਲ ਇੱਕਜੁੱਟਤਾ ਦਿਖਾਉਣ ਆਏ ਸਨ। ਦਿੱਲੀ ਦੇ ਇੱਕ ਨੌਜਵਾਨ ਨੇ ਕਿਹਾ ਕਿ 1999 ਤੋਂ ਉਸ ਦੇ ਪਰਿਵਾਰ ਦਾ ਵਪਾਰਕ ਸੰਬੰਧ ਯੂਕਰੇਨ ਨਾਲ ਹੈ। ਉਸ ਦੇ ਛੋਟੇ ਭਰਾ ਨੇ ਉੱਥੇ ਪੜ੍ਹਾਈ ਕੀਤੀ ਅਤੇ ਉਸ ਨੇ ਬਾਅਦ 'ਚ 1992 ਵਿੱਚ ਦਵਾਈ ਖੇਤਰ ਵਿੱਚ ਕਾਰੋਬਾਰ ਸਥਾਪਿਤ ਕੀਤਾ। ਉਸ ਨੇ ਕਿਹਾ ਕਿ ਹੁਣ ਲੜਾਈ ਵਿੱਚ ਆਮ ਨਾਗਰਿਕ ਮਾਰੇ ਜਾ ਰਹੇ ਹਨ ਅਤੇ ਦੇਸ਼ ਤਬਾਹ ਕੀਤਾ ਜਾ ਰਿਹਾ ਹੈ, ਇਸ ਕਰਕੇ ਲੜਾਈ ਖਤਮ ਹੋਣੀ ਚਾਹੀਦੀ ਹੈ। ਯੂਕਰੇਨ ਦੇ ਇੱਕ ਹੋਰ ਮੂਲ ਵਾਸੀ ਨੇ ਕਿਹਾ ਕਿ ਅਸੀਂ ਇੱਥੇ ਯੂਕਰੇਨ ਨਾਲ ਇੱਕਜੁੱਟਤਾ ਪ੍ਰਗਟਾਉਣ ਆਏ ਹਾਂ, ਇਹ ਸਾਡੇ ਲਈ ਜ਼ਰੂਰੀ ਹੈ ਕਿ ਦੇਸ਼ ਨਾਲ ਖੜੇ ਹੋਈਏ। ਜ਼ਿਕਰਯੋਗ ਹੈ ਕਿ ਯੂਕਰੇਨ 'ਚ ਫਸੇ ਨੌਜਵਾਨਾਂ ਵਿੱਚ ਜ਼ਿਆਦਾਤਰ ਉਹ ਹਨ ਜੋ ਉੱਥੇ ਡਾਕਟਰੀ ਦੀ ਸਿੱਖਿਆ ਗ੍ਰਹਿਣ ਕਰਨ ਗਏ ਸਨ। ਜੰਗ ਕਾਰਨ ਉਹ ਪਰਤ ਰਹੇ ਹਨ ਅਤੇ ਉੱਥੇ ਬਹੁਤ ਮਾੜੇ ਹਾਲਾਤ ਬਾਰੇ ਵੀ ਦੱਸ ਰਹੇ ਹਨ। My family is struggling there in Ukraine and Melitopol city, which is now actually occupied fully of Russian occupiers, and it's so bad that they're not allowed people to come with their food suppliers, with the medicine. They stop this help which comes from Europe, from all over the world, and they're just bringing their own cars from Russia Federation, fully of
product which was expired like in 2015. They're giving this spoiled food to them and just making videos and sharing in internet. They brought even their Russian correspondents and they're showing it's like we are so good, we are so human, we are just feeding you, we are helping you, but it's not, it's all created by them and people are just like suffering for nothing. The kids are dying, the women are dying and I'm so far away from my hometown, from my home country, but I do whatever I can and I always will and just pray for Ukraine, stand with Ukraine, thank you. Hello, my name is Angelina, I'm 31 years old and 8 years I'm living in India. I'm Ukrainian and I'm here today just to support my country, to support the heroes who is fighting for our freedom, to support the people. Just feel sorry for all of them who doesn't have any food, who doesn't have any medicine, who just dying there. And I just hope that people can understand the truth and stand by freedom and don't be scared to say, spray their word and just be a human being and difficult to talk today and give the interview, but I hope it will get over soon and we all have peace in the world. इतिहासिक जोड़ मेला श्री चोला साहब डेरा बाबा नानक विखे दूसरे दिन संगतां वड्डी गिणती च नतमस्तक होईयां। देश दे वख-वख हिस्सों तों पैदल चल के बीती रात डेरा बाबा नानक पहुंचियां लखां संगतां ने अज गुरुद्वारा श्री चोला साहब गुरुद्वारा श्री दरबार साहब तों इलावा भारत पाक कौमांतरी सरहद ते बने तुसी बंद तों पाकिस्तान स्थित गुरुद्वारा श्री करतारपुर साहब दे दर्शन दीदार कर रहियां ने। इस संबंधी श्री गुरु नानक देव जी दे अंश वंश चों 16वीं पीढ़ी महंत बाबा अवतार सिंह जी बेदी चोला साहब वालिया ने पत्रकारों नूं जानकारी देंदिया दस्या कि श्री गुरु नानक देव जी दे अंग वस्त्र पवित्र श्री चोला साहब दे दर्शनां लई संगतां विच भारी उत्साह है अते संगतां हुम-हुमा के पहुँच रही हैं अते पवित्र श्री चोला साहब दे दर्शन करके निहाल हो रही ने। इस मौके बाबा जी ने दस्या कि संगतां दी सहूलत लई उन्हां वल्लों गुरुद्वारा सचखंड गुरु नानक अस्थान विखे संगतां दी रिहायश लंगर अते इसनान दा वी विशेष प्रबंध किया गया है। उन्हां दस्या कि गुरुद्वारा गुरु नानक अस्थान विखे पंथ दे महान रागी ढाडी ते कवीशरी जत्थियां तों इलावा वख-वख कीर्तनी जत्थियां वल्लों रस पिन्ना कीर्तन करके संगतां नूं निहाल किया जा रहा है। इस तरह गुरुद्वारा श्री दरबार साहब डेरा बाबा नानक दे मैनेजर बलजीत सिंह तलवंडी रामा ने जानकारी देंदिया दस्या कि श्रोमणी गुरुद्वारा प्रबंधक कमेटी वल्लों गुरुद्वारा श्री दरबार साहब विखे संगतां दी रिहायश अते लंगर दे विशेष प्रबंध कीते गए हन अते संगतां नूं मैडिकल सहूलत देण लई भी मैडिकल कैंप चलाए जा रहे ने। भाखड़ा ब्यास मैनेजमेंट बोर्ड विचों पंजाब हरियाणा दी केंद्रीय सरकार वल्लों नुमाइंदगी खत्म करन दे विरोध च अज किसान जथेबंदियां वल्लों डीसी दफ्तरां दे बाहर धरना प्रदर्शन करके केंद्र सरकार दे खिलाफ नारेबाजी कीती गई। किसानों ने प्रदर्शन करदिया कहा कि केंद्र सरकार वालों भाखड़ा ब्यास मैनेजमेंट कमेटी विचों पंजाब हरियाणे नूं बाहर करके प्राइवेट कंपनियां दे अधीन भाखड़ा डैम नूं करनगे ताकि ये प्राइवेट कंपनियां अपनी मनमर्जी की बिजली वेचण अते इस दे नाल ही पंजाब दे पानियां ते डाका मारन की केंद्र सरकार वालों कोशिश है। उन्हां कहा कि पंजाब हरियाणा भाखड़ा ब्यास मैनेजमेंट बोर्ड विचों बाहर करन की केंद्र सरकार वालों एक साजिश है जिस नूं किसान कदे भी कामयाब नहीं होण देणगे। उन्हां कहा कि अज केंद्र सरकार दे इस रवैये दे खिलाफ पंजाब भर के भारतीय किसान यूनियन उगराहां की अगवाई में किसानों वल्लों डीसी दफ्तर के बाहर धरना प्रदर्शन करके डिप्टी कमिश्नर के राही राष्ट्रपति के नाम मंग पत्र भेजे जा रहे हैं। खबरों के इस बुलेटिन में आज तक लिए इन्ना ही, होर अपडेट्स लिए देखते रहो पंजाब मेल यूएसए टीवी। सत श्री अकाल। अज असी शांतमई नाल पूरे पंजाब दे विच डीसी दफ्तर के हैडक्वार्टर से किया जा रहा है क्योंकि जिहड़ी केंद्र की सरकार है जिहड़ी यह नवा कानून लेके आई है जिहड़ा भाखड़ा डैम दे विच साडा 40-60 दा हिस्सा सी 60 पंजाब दा सी ते 40 हरियाणे दा सी उह केंद्र सरकार ने हक उत्थों चकता क्योंकि जिहड़ा यह पानी है यह प्राइवेट कंपनियां नूं बेचना जिवें पहलां सड़कां ते कब्जे करा रखे ने पानी बाहरलियां कंपनियां दे लैण नाल साडा पंजाब दा बहुत वड्डा नुकसान हो रहा है क्योंकि जिहड़ी उत्थे बिजली है पैदावार हुंदी है जदों उह कंपनी दे हत्थ दे विच आ गई उहने आपदी मनमर्जी दे रेट लाउणे ने पर सानूं लंबे समय तों पता है भी जिहड़ियां सरकारां है इह किसे दे हितां च नहीं हुंदियां इहनां ने जिहड़े
कोई भी इदारा जिम्मे स्कूल है हस्पताल है हवाई अड्डे ने रेलवे स्टेशन ने सारे इन्होंने प्राइवेट कंपनियों को देने प्राइवेट कंपनियों के जो इस चीज़ कोई भी हाथ चाहिए उन्होंने अपनी मनमर्जी के रेट लाने ने इस करके पंजाब का ज्यादा नुकसान अज भारतीय किसान यूनियन एकता ग्राहकों के वालों पूरे पंजाब के अंदर डीसी हैडक्वाटर इस गल नूं लैके धरने दिते जा रहे हैं कि जिहड़ी मोदी हकूमत है सेंटर की मोदी हकूमत के वालों पिछले दिनों दे विच भाखड़ा डैम नूं लैके जो पंजाब दे खिलाफ हरियाणे दे खिलाफ जो उन्होंने फैसले ले है क्योंकि जिहड़ा भाखड़ा डैम बनया होया है जिथे बहुत सस्ती बिजली पैदा हुंदी है उत्थे उस भाखड़ा डैम के अंदर पंजाब का 60% हिस्सा है हरियाणे का 40% हिस्सा है इस करके उन्हां दी नुमाइंदगी भाखड़ा डैम के विचों मोदी हकूमत ने जिहड़ा कोई नवा एक्ट लिया के मोदी हकूमत ने जिहड़ी यह नुमाइंदगी खत्म की है क्योंकि ये नुमाइंदगी खत्म करने का मतलब ही यह है कि मोदी हकूमत पूरी दियां पूरियां कारपोरेट घराणियां दियां साम्राज्य मुल्कां दियां नीतियां लागू कर रही है उन्हां नीतियां दे तहत ही दरिया है डैम है होर जिन्ने भी पब्लिक अदारे है वो सारे कारपोरेट घराणियां नूं साम्राज्य कंपनियां नूं उन्हां नूं समाउणे है।